ਮੂਸੇਵਾਲ ਦੀ ਡੈਥ ਨੇ ਲੋਕਾਂ ਦੀ ਸਾਈਕੀ ਤੇ ਇਫੈਕਟ ਕੀਤਾ ਤੇ ਜਦੋਂ ਤੁਹਾਡੇ ਕੋਲੇ ਆਉਂਦੇ ਆ ਕੋਈ ਵੀ ਡੀਜੇ ਆ ਤੁਹਾਡੇ ਨਾਲ ਦਾ ਜਿਹੜੇ ਕਲੀਗਸ ਹੈਗੇ ਆ ਵਿਆਹਾਂ ਸ਼ਾਦੀ ਉਹ ਕਹਿੰਦੇ ਬਾਰੀ ਬਾਰੀ ਉਹਦਾ ਹੀ ਗੀਤ ਲਾਓ ਤੁਸੀਂ ਕਹਿੰਦੇ ਤੁਹਾਡੇ ਮੁੱਕਾ ਮਾਰਿਆ ਹਾਲੀ ਵਿੱਚ ਇੱਕ ਪਾਰਟੀ ਹੁੰਦੀ ਆ ਜਿਹਦੇ 'ਚ ਉਹਨਾਂ ਕੋਲ ਇਨਸੀਡੈਂਟ ਹੁੰਦਾ you know like just like Moosewala right ਜਿੱਦਾਂ ਹੁਣ ਉਹਦੀ ਡੈਥ ਹੋਈ ਆ right ਉਹ ਤੋਂ ਬਾਅਦ ਵੀ ਬੰਦੇ ਹੁਣ ਥੋੜ੍ਹੇ ਜਿਹੇ ਹੋਰ ਅਗਰੈਸਿਵ ਹੋਣ ਲੱਗ ਗਏ ਕੋਈ ਬੰਦੇ ਕਹਿੰਦੇ ਜੇ ਹੁਣ ਮੈਂ ਉਹ ਮੂਸਾ ਨਹੀਂ ਲਾਣਾ ਆਪਾਂ ਉਹ ਮਾਰ ਲੈਣਾ ਇਹ ਕਰ ਲੈਣਾ ਰਾਈਟ alcohol ਨੂੰ ਕੰਟਰੋਲ ਕਰੋ ਬਿਕਾਜ਼ ਜਦੋਂ ਬੰਦੇ ਦਾਰੂ ਪੀਣ ਲੱਗ ਜਾਂਦੇ ਆ ਨਾ ਉਹਨਾਂ ਕੋਲ ਦਾਰੂ ਕੰਟਰੋਲ ਨਹੀਂ ਹੁੰਦੀ। ਰੈਡ ਐਫਐਮ ਤੇ ਤੁਹਾਡਾ ਸਵਾਗਤ ਹੈ। ਮੈਂ ਸ਼ੁਭਕਰਮਨ ਧਾਲੀਵਾਲ। ਪੰਜਾਬੀ ਵਿਆਹ ਧੂਮ ਧੜੱਕੇ ਨਾਲ ਕਰਨ ਦੇ ਸ਼ੌਕੀਨ ਨੇ। ਖੁਸ਼ੀ 'ਚ ਖੀਵੇ ਹੋਣਾ ਉਹਨਾਂ ਦੇ ਸੁਭਾਅ ਦਾ ਇੱਕ ਹਿੱਸਾ ਹੈ। ਵਿਆਹ ਦੇ ਅੰਦਰ ਗਾਉਣ ਵਜਾਉਣ ਨਾ ਹੋਵੇ ਤਾਂ ਕੁਝ ਅਧੂਰਾ ਲੱਗਦਾ ਜਾਂ ਕਮੀ ਲੱਗਦੀ ਹੈ ਵਿਆਹ ਦੇ ਅੰਦਰ। ਵਿਆਹ 'ਚ ਵਿਆਹ ਵਾਲਾ ਮੁੰਡਾ ਵੀ ਤੇ ਕੁੜੀ ਵੀ ਸਾਰੇ ਹੀ ਨੱਚਦੇ ਨੇ ਪਰ ਵਿਆਹ ਦੇ ਅੰਦਰ ਜਦੋਂ ਖੁਸ਼ੀ ਹੈ ਉਹਦੀ ਹੱਦਾਂ ਟੱਪੀਆਂ ਜਾਂਦੀਆਂ ਨੇ ਤਾਂ ਲੜਾਈ ਝਗੜੇ ਰੌਲੇ ਰੱਪੇ ਤੇ ਨਾਲ ਦੀ ਨਾਲ ਲਾਈਫ ਥ੍ਰੈਟਸ ਅਸੌਲਟ ਇਹ ਸਭ ਕੁਝ ਹੁੰਦਾ ਹੈ ਪੰਜਾਬੀ ਵੈਡਿੰਗਸ ਖਾਸ ਕਰਕੇ ਜਿਹੜੀਆਂ ਪੰਜਾਬੀ ਕਮਿਊਨਿਟੀਜ਼ ਦੀ ਵੈਡਿੰਗ ਹੁੰਦੀਆਂ ਨੇ ਕੈਨੇਡਾ ਦੇ ਵਿੱਚ ਤੇ ਇਹਦੇ ਅੰਦਰ ਸਭ ਤੋਂ ਵੱਡਾ ਸ਼ਿਕਾਰ ਜਾਂ ਵਿਕਟਮ ਜਿਹੜੇ ਬਣਦੇ ਨੇ ਉਹ ਹੈਗੇ ਨੇਗੇ ਡੀਜੇਸ ਜਿਹੜੇ ਉੱਥੇ ਆਏ ਹੁੰਦੇ ਤੇ ਡੀਜਿਆਂ ਨੂੰ ਬਹੁਤ ਵੱਡੀ ਇੱਕ ਸਮੱਸਿਆ ਦਾ ਔਖ ਦਾ ਸਾਹਮਣਾ ਕਰਨਾ ਪੈ ਰਿਹਾ ਜੇ ਜੋ ਕਹਿੰਦੇ ਉਹਨਾਂ ਦੇ ਉੱਤੇ ਅਸੌਲਟ ਲਾਈਫ ਥ੍ਰੈਟ ਤੇ ਨਾਲ ਦੀ ਨਾਲ ਹੈਰੈਸਮੈਂਟ ਫੇਸ ਕਰਨੀ ਪੈਂਦੀ ਹੈ। ਇੱਦਾਂ ਦੇ ਇੱਕ ਡੀਜੇ ਜਿਹੜੇ ਕੈਨੇਡਾ 'ਚ ਬੇਸਡ ਨੇ ਕੈਨੇਡਾ 'ਚ ਕੰਮ ਕਰਦੇ ਨੇ ਵੱਖ-ਵੱਖ ਸੂਬਿਆਂ 'ਚ ਜਾਂਦੇ ਨੇ ਕੈਲਗਰੀ ਤੋਂ ਨੇ ਪਰ ਨਾਲ ਵੈਂਕੂਵਰ ਵੀ ਆਪਣਾ ਕੰਮ ਕਰਦੇ ਨੇਗੇ। ਸਾਡੇ ਨਾਲ ਨੇ ਡੀਜੇ ਰਸ਼ ਪੰਜਾਬੀ 'ਚ ਨਾਮ ਹੈ ਰਿੱਕੀ ਪਰ ਉਹਨਾਂ ਦਾ ਡੀਜੇ ਜਾਂ ਪ੍ਰੋਫੈਸ਼ਨਲ ਨੇਮ ਹੈਗਾ ਡੀਜੇ ਰਸ਼। ਸਾਡੇ ਨਾਲ ਨੇ ਗੱਲਬਾਤ ਕਰਦੇ ਹਾਂ ਵੀ ਕੀ ਔਖ ਆ ਰਹੀ ਹੈ ਕਿਉਂਕਿ ਉਹਨਾਂ ਰੀਸੈਂਟਲੀ ਇੱਕ ਆਪਣੇ ਇੰਸਟਾਗ੍ਰਾਮ ਅਕਾਊਂਟ 'ਤੇ ਵੀਡੀਓ ਪੋਸਟ ਕੀਤੀ ਸੀ ਜਿਸ ਦੇ ਉੱਤੇ ਉਹ ਬਹੁਤ ਦੁਖੀ ਸਨ। ਉਹ ਬਹੁਤ ਦੁਖੀ ਸੀ ਸਪੈਸ਼ਲੀ ਪੰਜਾਬੀਆਂ ਤੋਂ ਪੰਜਾਬੀ ਕਮਿਊਨਿਟੀ ਤੋਂ ਤੇ ਪੰਜਾਬੀ ਕਮਿਊਨਿਟੀ ਜਿਹੜਾ ਵਿਵਹਾਰ ਲੋਕ ਡੀਜਿਆਂ ਨਾਲ ਕਰਦੇ ਨੇ ਤਾਂ ਸਾਡੇ ਨਾਲ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਉਂ ਉਹਨਾਂ ਦੇ ਮਨ 'ਚ ਇਹ ਖਿਆਲ ਆਇਆ ਵੀ ਦੇ ਵਿਲ ਕੁਇਟ ਉਹ ਕੁਇਟ ਕਰ ਦੇਣਗੇ ਆਪਣਾ ਪ੍ਰੋਫੈਸ਼ਨ ਡੀਜੇ ਦਾ ਜਾਂ ਉਹ ਪੰਜਾਬੀ ਵੈਡਿੰਗਾਂ 'ਚ ਪਰਫਾਰਮ ਨਹੀਂ ਕਰਨਗੇ। ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਰੈਡ ਐਫਐਮ 'ਤੇ। ਤੁਸੀਂ ਜਿਵੇਂ ਕਿ ਮੈਂ ਦੱਸਿਆ ਤੁਸੀਂ ਪੋਸਟ ਪਾਈ ਸੀਗੀ ਉਹ ਤੁਸੀਂ ਬਹੁਤ ਦੁਖੀ ਸੀਗੇ ਵਿਆਹਾਂ ਦੇ ਜਿਹੜਾ ਕਲਚਰ ਹੈਗਾ ਤੁਹਾਡੇ ਮਨ 'ਚ ਕਿਉਂ ਖਿਆਲ ਆਇਆ ਵੀ ਤੁਹਾਨੂੰ ਰਿਟਾਇਰਮੈਂਟ ਤੱਕ ਤੁਸੀਂ ਸੋਚ ਰਹੇ ਹੋ? ਤਾਂ ਪਤਾ ਕੀ ਆ ਮੈਂ ਸੱਚੀ ਗੱਲ ਦੱਸਾਂ ਰਾਈਟ ਲਾਈਕ ਇਸ ਸਾਲ ਪ੍ਰੀਵੀਅਸ ਸਾਲਾਂ 'ਚ ਵੀ ਯੂ ਨੋ ਐਵਰੀ ਈਅਰ so I'll say straight up ਮੇਰੀ ਪੰਜਾਬੀ ਇੰਨੀ ਵਧੀਆ ਨਹੀਂ ਹੈਗੀ ਸੋ ਇੰਨੀ ਗੱਲ ਮੈਂ ਕਹਿਣਾ ਬਟ ਮੈਂ ਸੱਚੀ ਗੱਲ ਮੈਂ ਹੁਣ 10 ਸਾਲ ਹੋ ਗਏ ਡੀਜੇ ਕਰਨ ਦੇ ਹੈ ਨਾ। ਇਸ ਸਾਲ ਇੰਨਾ ਖਰਾਬ ਸੀਗਾ ਇਸ ਸਾਲ ਮੇਰੇ ਕੋਲ 5-6 ਇੰਸੀਡੈਂਟ ਹੋਏ where ਬੰਦੇ ਅੰਕਲ ਹੈਗੇ ਯੰਗ ਬੰਦੇ ਹੈਗੇ ਆ ਯੂ ਨੋ ਜਸਟ ਥ੍ਰੈਟਨਿੰਗ ਵੀ ਲਾਈਕ ਓਏ ਗਾਣਾ ਲਾ ਦੇ ਇਹ ਲਾ ਦੇ ਉਹ ਲਾ ਦੇ ਜੇ ਆਪਾਂ ਗਾਣਾ ਨਹੀਂ ਲਾਉਣਾ ਜੇ ਇਹ ਕਰ ਦੇਣਾ ਜਾਂ ਗੋਲੀ ਮਾਰ ਦੇਣੀ ਆ ਜਾਂ ਇਹ ਕਰ ਯੂ ਨੋ ਲਾਈਕ ਯੂ ਨੋ ਲੜਾਈ ਝਗੜਾ ਕਰਨ ਨੂੰ ਚਾਹੁੰਦੇ ਨੇ ਰਾਈਟ ਫॉर नो ਰੀਜ਼ਨ ਰਾਈਟ। ਹੁਣ ਸਾਰੇ ਪਤਾ ਕੀ ਆ ਇਸ ਸਾਲ ਇੰਨਾ ਖਰਾਬ ਹੋਇਆ ਨਾ ਇੰਨਾ ਦੁਖੀ ਹੋਇਆ ਨਾ ਕੰਮ ਇਟਸ ਜਸਟ ਐਟ ਦ ਪੁਆਇੰਟ ਵੇਅਰ ਰੀਸੈਂਟਲੀ ਮੇਰੇ ਕੋਲ ਇੱਕ ਪਾਰਟੀ ਹੋਈ ਸੀ ਉਹ ਤੋਂ ਬਾਅਦ ਯੂ ਨੋ ਉਹਨਾਂ ਨੇ ਮੈਨੂੰ ਇੱਕ ਮੁੱਕਾ ਮਾਰਿਆ ਰਾਈਟ ਤੇ ਉਹ ਤੋਂ ਬਾਅਦ ਮੈਨੂੰ ਬਹੁਤ ਸੋਚਣ ਲੱਗ ਗਿਆ ਯੂ ਨੋ is this the career that you know everybody that we want to take right I'm not the only one ਮੈਂ ਹੁਣ ਇਕੱਲਾ ਨਹੀਂ ਹੈਗਾ ਹੁਣ ਸਾਰੀ ਵੈਡਿੰਗ ਇੰਡਸਟਰੀ ਇੱਦਾਂ ਦੀ ਹੈਗੀ ਆ ਹੁਣ ਰਾਈਟ it's gotten to the point where ਤੁਸੀਂ ਕਹਿੰਦੇ ਤੁਹਾਡੇ ਮੁੱਕਾ ਮਾਰਿਆ ਹਾਲੀ ਵਿੱਚ ਇੱਕ ਪਾਰਟੀ ਹੁੰਦੀ ਹੈ ਜਿਹਦੇ 'ਚ ਉਹਨਾਂ ਕੋਲ ਇਨਸੀਡੈਂਟ ਹੁੰਦਾ ਇਨਸੀਡੈਂਟ ਦਾ ਬਾਰੇ ਥੋੜ੍ਹੇ ਜੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋਗੇ ਕਿਵੇਂ ਹੁੰਦਾ ਕੀ ਉਹਦੀ ਕਿਵੇਂ ਉਹ ਸਟਾਰਟ ਹੁੰਦਾ ਤੇ ਕਿੱਥੇ ਜਾ ਕੇ ਐਂਡ ਹੁੰਦਾ? ਤਾਂ ਪਤਾ ਕੀ ਆ ਲਾਈਕ it's because of the request ਮੈਂ ਸੱਚੀ ਗੱਲ ਦੱਸਾਂ ਰਿਕੁਐਸਟਾਂ ਤੋਂ ਸ਼ੁਰੂ ਹੁੰਦਾ ਦਾਰੂ ਨਾਲ ਸ਼ੁਰੂ ਹੁੰਦਾ ਰਾਈਟ ਜਿਹੜੇ ਹੁਣ ਸਾਰੇ ਹੈਗੇ ਆ ਜੇ ਕਮਿਊਨਿਟੀ ਦੇ ਵਿੱਚ ਰਾਈਟ ਮੈਂ ਇੱਕ ਚੀਜ਼ ਆਲਵੇਜ਼ ਕਹਿੰਦਾ ਰਾਈਟ alcohol ਨੂੰ ਕੰਟਰੋਲ ਕਰੋ ਬਿਕਾਜ਼ ਜਦੋਂ ਬੰਦੇ ਦਾਰੂ ਪੀਣ ਲੱਗ ਜਾਂਦੇ ਆ ਨਾ ਉਹਨਾਂ ਕੋਲ ਦਾਰੂ ਕੰਟਰੋਲ ਨਹੀਂ ਹੁੰਦੀ ਸਪੈਸ਼ਲੀ ਜਿਹੜੇ ਹੁਣ ਨਵੇਂ ਬੰਦੇ ਆ ਰਹੇ ਇੱਥੇ ਇੰਡੀਆ ਤੋਂ ਜਾਂ ਇੱਥੇ ਮੈਂ ਸੱਚੀ ਗੱਲ ਬੋਲ ਰਿਹਾ ਲਾਈਕ it's the daru that comes involved. It's the alcohol. Nobody can control their liquor. That's the reality. ਉਹੀ ਤਾਂ ਪਹਿਲਾਂ ਹੀ ਪੰਗਾ ਹੈ right so ਹੁਣ ਪ੍ਰੋਬਲਮ ਇਹ ਕੀ ਆ ਲਾਈਕ ਜਿੱਦਾਂ ਹੁਣ ਮੇਰਾ ਇੰਸੀਡੈਂਟ ਹੋਇਆ ਰਾਈਟ ਪੀਤੀ ਹੋਈ ਸੀ ਰਾਈਟ ਉਹਨਾਂ ਨੇ ਮੇਰੀ ਸਾਈਡ ਦੀ ਸਟੋਰੀ ਹੁਣ ਸੁਣਨੀ ਨਹੀਂ ਚਾਹੁੰਦੇ ਸੀ ਰਾਈਟ ਸੋ
alcohol, man. Everybody control their liquor because ਉਹਨਾਂ ਨੇ ਤੁਹਾਨੂੰ ਫਰਮਾਇਸ਼ ਕੀਤੀ ਵੀ ਇੱਕ ਗੀਤ ਲਾ ਦਿਓ yeah. ਤੇ ਫਿਰ ਤੁਹਾਡਾ ਜਵਾਬ ਕੀ ਸੀ ਅੱਗੇ Well, the thing is, ਮੈਂ ਤਾਂ ਗਾਣੇ ਤਾਂ ਲਾਏ ਹੋਏ ਸੀ, right? ਮੈਂ ਤਾਂ ਜਿਹੜਾ whatever incident happened, ਮੈਂ ਉਹਨਾਂ ਦੇ ਗਾਣੇ ਲਾਈ ਜਾਂਦਾ ਸੀ, right? But the problem is that misunderstandings, man. ਜਦੋਂ ਪੀਤੀ ਹੁੰਦੀ ਆ ਨਾ ਕਿਸੇ ਨੇ, right? ਉਹਨਾਂ ਨੂੰ ਕਿਹੜੀ ਅੰਡਰਸਟੈਂਡ ਹੁੰਦੀ ਆ ਅਗਲਾ ਬੰਦਾ ਸਮਝਣਾ ਨਹੀਂ ਚਾਹੁੰਦਾ ਜੋ ਤੁਸੀਂ ਕੀ ਕਹਿ ਰਹੇ ਹੋ ਉਹੀ ਫਿਰ ਜਦੋਂ ਤੁਸੀਂ ਗਾਣੇ ਲਾਤੇ ਜਾਂ ਉਹਨਾਂ ਪਲੇ ਕਰ ਦਿੱਤਾ ਫਿਰ ਗੱਲ ਕਿਵੇਂ ਵਧੀ ਤੇ ਪਤਾ ਕੀ ਆ ਜਦੋਂ ਗਾਣੇ ਲਾਤੇ ਰਾਈਟ ਜੇ ਤੇ ਗੱਲ ਕਿਵੇਂ ਵਧੀ ਫਿਰ how do I say this it got worse when you know ਜਦੋਂ harassment ਹੋਈ ਆ ਮੇਰੀ ਵੀਡੀਓ ਸਾਰਾ ਕੁਝ ਹੈਗਾ ਰਾਈਟ harassment ਪਤਾ ਕੀ ਆ it gets worse and worse ਜਦੋਂ ਬੰਦੇ how do I say this in a way where oh man I can't catch my words but it gets worse when people don't want to listen to you you know like bride and groom and everybody good time everyone's having a good time right nobody wants to listen to you that's the problem I have though every industry vendor is having the same problem right no the people in the industry don't want to listen to like the clients like the people that are other people for example you're the bride you're the groom it's your family the other family members don't want to listen that's the problem that's what I say right hun panga nobody don't wants to do anything about it that's why I made that video right like in the video ਇਹਨਾਂ ਨੇ ਤੁਹਾਨੂੰ ਬੁਲਾਇਆ ਜਿਹੜਾ ਪੈਸੇ ਦੇ ਕੇ ਤੁਹਾਨੂੰ ਬੁਲਾਉਂਦੇ ਨੇ ਵੈਨਿਊ ਤੇ ਬੁਲਾਉਂਦੇ ਨੇ ਉਹ ਵੀ ਰਿਸਪੌਂਸਿਬਿਲਟੀ ਨਹੀਂ ਲੈਂਦੇ ਹੈਗੇ ਵੀ ਜਦੋਂ ਉਹਨਾਂ ਦੇ ਗੈਸਟ ਜਿਹੜੇ ਨੇ ਵਿਆਹ ਤੇ ਆਏ ਹੋਏ ਬੰਦੇ ਜਾਂ ਬਰਾਤੀ ਕਹਿ ਲਓ ਬਰਾਤੀ ਹੀ ਜ਼ਿਆਦਾ ਜ਼ੋਰ ਪਾਉਂਦੇ ਆ ਵੀ ਉਹ ਸੁਣਵਾਈ ਨਹੀਂ ਮਿਸਬਿਹੇਵ ਕਰਦੇ ਆ ਤੁਹਾਡੇ ਨਾਲ ਜਾਂ ਤੁਹਾਨੂੰ ਥ੍ਰੈਟਸ ਦਿੰਦੇ ਆ ਹਾਂਜੀ ਸੋ ਤੇ ਪਤਾ ਕੀ ਆ ਲਾਈਕ ਜਦੋਂ ਆਪਾਂ ਨੂੰ ਹਾਇਰ ਕਰਦੇ ਆ ਨਾ ਮੇਰੀ ਹੁਣ ਇੱਕ ਚੀਜ਼ ਹੁੰਦੀ ਆ ਜਦੋਂ ਮੈਨੂੰ ਹਾਇਰ ਕਰਦੇ ਆ ਫੋਰ ਐਗਜ਼ਾਮਪਲ ਰਾਈਟ ਮੈਂ ਇੱਕ ਚੀਜ਼ ਕਹਿਣਾ ਉਹਨਾਂ ਨੂੰ ਆਮ ਲਾਈਕ ਜਦੋਂ ਮੈਨੂੰ ਹਾਇਰ ਕਰਦੇ ਹੋ ਤੁਸੀਂ ਰਾਈਟ ਮੈਂ ਬ੍ਰਾਈਡ ਐਂਡ ਗਰੂਮ ਤੋਂ ਰਿਕੁਐਸਟ ਲਊਗਾ ਰਾਈਟ ਐਵਰੀਬਾਡੀ ਆਲਸ ਸੈਕੰਡਰੀ ਮੈਂ ਹੁਣ ਕਹਿੰਦਾ ਨਹੀਂ ਰਿਕੁਐਸਟ ਆਪਾਂ ਲੈਂਦੇ ਆ ਆਪਾਂ ਡੀਜੇ ਤਾਂ ਹੁਣ ਲੈਂਦੇ ਆ ਰਿਕੁਐਸਟ ਰਾਈਟ ਬਟ ਇੱਕ ਅਕਲ ਦੀ ਚੀਜ਼ ਹੁੰਦੀ ਆ ਵਰ ਯੂ ਨੋ ਤੁਸੀਂ ਕਹਿੰਦੇ ਹੋ ਗਾਣਾ ਲਾ ਰਹੇ ਆਪਾਂ ਲਾ ਦਿੰਦੇ ਆ ਬਟ ਸਾਨੂੰ ਥ੍ਰੈਟਸ ਨਾ ਲਵੋ ਕੋਈ ਬੰਦੇ ਨਾ ਜੋ ਜਿੱਦਾਂ ਹੁਣ ਕੋਈ ਬੰਦੇ ਆ ਨਾ ਇਸ ਸਾਲ ਮੈਂ ਇੰਨਾ ਐਕਸਪੀਰੀਅੰਸ ਕੀਤਾ ਕੋਈ ਬੰਦੇ ਕਹਿੰਦੇ ਉਹ ਗਾਣਾ ਹੀ ਲਾਇਆ ਆਪਾਂ ਇਹ ਕਰ ਦੇਣਾ ਉਹ ਕਰ ਦੇਣਾ ਇਹ ਕਰ ਦੇਣਾ ਯੂ ਨੋ ਲਾਈਕ ਕਰ ਦੇਣਾ ਚ ਕੀ ਆਉਂਦਾ ਕੁੱਟਣਾ ਮਾਰਨਾ ਆਉਂਦਾ ਕਿ ਹਥਿਆਰ ਵੀ ਦਿਖਾਇਆ ਜਾਂਦਾ like you know ਕੁੱਟਣਾ ਮਾਰ ਦੇਣਾ like you know like I've had ਮੈਨੂੰ ਬੰਦੇ ਮੈਂ ਬੰਦਿਆਂ ਨੂੰ ਜਾਣਦਾ ਜਿਹੜੇ you know ਕੋਈ ਡੀਜੇ ਹੈਗੇ ਆ ਸਟੋਰੀਜ਼ ਦੱਸਦੇ ਆ ਬੰਦੂਕਾਂ like guns and everything people bring out guns people like you know bring guns out and it's not okay this the whole thing is not okay that's the problem ਤੁਸੀਂ ਪਰਫਾਰਮ ਕਰ ਰਹੇ ਹੁੰਦੇ ਹੋ ਵੈਡਿੰਗ ਤੇ ਹੁੰਦੇ ਹੋ ਤਾਂ ਲੋਕ ਹਥਿਆਰ ਲਾ ਕੇ ਤੁਹਾਨੂੰ ਡਰਾਉਂਦੇ ਨੇਗੇ ਵੀ ਜੇ ਗਾਣਾ ਨਹੀਂ ਲਾਇਆ ਜਾਂ ਉਹ ਰਿਪੀਟ ਨਹੀਂ ਕੀਤਾ ਵੀ ਤੇਰੇ ਫੈਰ ਮਾਰਾਂਗੇ ਐਗਜ਼ੈਕਟਲੀ ਉਹੀ ਤਾਂ ਪ੍ਰੋਬਲਮ ਆ ਰਾਈਟ ਲਾਈਕ ਇਹ ਇਨਸੀਡੈਂਟ ਹੋਇਆ ਪਿੱਛੇ ਜੇ ਤੁਸੀਂ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਉਹਦੇ 'ਚ ਵੀ ਇਹੋ ਜਿਹਾ ਕੁਛ ਹੀ ਹੋਇਆ ਹੈਗਾ ਤਾਂ ਪਤਾ ਕੀ ਆ ਉਹਨਾਂ ਇਹ ਇੱਦਾਂ ਦਾ ਹੁਣ ਜਿਹੜਾ ਪ੍ਰੀਵੀਅਸ ਕੰਮ ਜਾਂ ਪ੍ਰੀਵੀਅਸ ਪਾਰਟੀ ਸੀ ਇੱਦਾਂ ਦਾ ਕੰਮ ਹੁਣ ਹੋਇਆ ਨਹੀਂ ਰਾਈਟ the problem at this party was me and a certain individual just had a little bit of a misagreement, right? Up on back and forth, guy, right? It was just a little bit of a back and forth, right? But the reality is that ਜਿਹੜਾ incident ਹੋਇਆ ਮੈਂ ਤੇ ਜਿਹੜਾ individual ਸੀਗਾ ਆਪਾਂ ਦੋਨਾਂ ਨੇ resolve ਕੀਤਾ situation, right? ਮੈਂ you know ਜਿਹੜਾ ਹੋਇਆ ਸੀਗਾ ਉਹ ਅੰਕਲ ਕਹਿੰਦਾ ਮੈਨੂੰ you know ਜੋ ਕੁਝ ਹੋ ਗਿਆ right? So ਆਪਾਂ ਹੁਣ you know apology ਕੀਤੀ whatever we let it go right the problem is end of the night the main issue what I'm trying to say is that end of the night nobody knows what's going on right the situation that I was in a life or death situation right and ਮੈਂ ਇੱਕ ਚੀਜ਼ ਕਹਿਣਾ like ਮੈਂ ਇਕੱਲਾ ਨਹੀਂ ਹੈਗਾ ਦੂਜੇ ਡੀਜੇ ਵੀ ਹੈਗੇ ਆ like you know like ਦੂਜੇ ਡੀਜੇ ਨੂੰ ਇੱਦਾਂ ਦੇ ਕੰਮ ਹੁੰਦੇ ਆ ਜਿਹੜੀ ਮੈਂ ਸਿਚੁਏਸ਼ਨ ਸੀਗਾ and like it was a scary situation and koi hun bolya nahi haga and I wanted to speak up about that video that's what that was you know ਇੱਕ ਤੁਸੀਂ ਗੱਲ ਕਹਿ ਰਹੇ ਸੀ ਜਦੋਂ ਆਪਣੀ ਗੱਲਾਂ ਤੁਸੀਂ ਗੱਲ ਦੱਸ ਰਹੇ ਸੀਗੇ ਵੀ ਇਸ ਸਾਲ ਬਹੁਤ ਜ਼ਿਆਦਾ ਅਗਰੈਸਿਵ ਤੁਹਾਨੂੰ ਬਿਹੇਵੀਅਰ ਦਿਖ ਰਿਹਾ ਕਿਉਂਕਿ ਤੁਸੀਂ ਪ੍ਰੋਫੈਸ਼ਨਲ ਬਹੁਤ ਸਾਲਾਂ ਤੋਂ 10 ਸਾਲਾਂ ਤੋਂ ਲਗਭਗ ਤਾਂ ਕੀ ਕਾਰਨ ਲੱਗ ਰਿਹਾ ਇਸ ਸਾਲ
ਕਿਹਨੂੰ ਤੁਸੀਂ ਕਾਰਨ ਮੰਨ ਰਹੇ ਹੋ ਵੀ ਜਿਹੜੀ ਇਸ ਤਰ੍ਹਾਂ ਦੀ ਅਗਰੈਸਿਵਨੈਸ ਤੁਸੀਂ ਦੇਖਣ ਨੂੰ ਮਿਲ ਰਹੀ ਹੈ, ਅਗਰੈਸ਼ਨ ਦੇਖਣ ਨੂੰ ਮਿਲ ਰਿਹਾ? ਤੇ ਪਤਾ ਕੀ ਆ, ਲਾਈਕ ਹੁਣ ਇੱਕ ਚੀਜ਼ ਕਹਿਣਾ, ਰਾਈਟ, ਲਾਈਕ ਇਸ ਸਾਲ ਮੈਨੂੰ ਲੱਗਦਾ ਲਾਈਕ ਬਿਕਾਜ਼ ਸਾਰੇ ਜਾਣੇ ਹੁਣ ਅੰਦਰ ਘਰੇ ਬੈਠੇ ਸੀਗੇ, ਰਾਈਟ, ਇਟਸ ਬੀਨ ਟੂ ਲੌਂਗ ਵੇਅਰ ਸਾਰੇ ਜਾਣੇ ਹੁਣ, ਰਾਈਟ, ਤੋਂ ਸਾਰੇ ਜਾਣੇ ਹੁਣ ਜਿਹੜੇ ਹੁਣ ਘਰੇ ਬੈਠੇ ਸੀ, ਰਾਈਟ, ਉਹਨਾਂ ਨੂੰ ਟਾਈਮ ਨਹੀਂ ਮਿਲਿਆ, ਜਾਂ ਹੁਣ ਨਵੇਂ ਬੰਦੇ ਆ ਰਿਹਾ ਕੈਨੇਡਾ ਦੇ ਵਿੱਚ ਤੇ ਉਹ ਆਪਾਂ ਸਾਨੂੰ ਟਵੀਟ ਕਰਨ ਲੱਗ ਗਏ ਆਪਾਂ ਇਹ ਇੰਡੀਆ ਹੈਗਾ, ਰਾਈਟ। ਤੇ ਪਤਾ ਕੀ ਆ, ਆਈ ਵਿਲ ਸੇ, ਮੈਂ ਸੱਚੀ ਗੱਲ ਦੱਸਾਂ, ਜਦੋਂ ਲਾਈਕ ਸਰਟਨ ਪੀਪਲ ਲਾਈਕ ਯੂ ਨੋ ਲਾਈਕ ਜਸਟ ਲਾਈਕ ਮੂਸੇਵਾਲਾ, ਰਾਈਟ, ਜਿੱਦਾਂ ਹੁਣ ਉਹਦੀ ਡੈਥ ਹੋਈ ਆ, ਰਾਈਟ, ਉਹ ਤੋਂ ਬਾਅਦ ਵੀ ਬੰਦੇ ਹੁਣ ਥੋੜ੍ਹੇ ਜਿਹੇ ਹੋਰ ਅਗਰੈਸਿਵ ਹੋਣ ਲੱਗ ਗਏ, right? And ਮੈਂ ਹੁਣ ਕੱਲਾ ਨਹੀਂ ਬੋਲ ਰਿਹਾ, you know, it's a lot of people in the industry that actually bring that up, that, you know, ਜਦੋਂ ਉਹ ਵੀ ਹੋਇਆ ਨਾ, rest in peace Moosewala, we all respect him, you know, like RIP, like I did a show in Calgary, he's an amazing person, right? But like it's just the aggressiveness of after that, you know, ਹੁਣ a lot of ਜਿਹੜੇ ਹੁਣ aggressive ਹੁੰਦਾ, ਕੋਈ ਬੰਦੇ ਕਹਿੰਦੇ ਜੇ ਹੁਣ ਮੈਂ ਮੂਸਾ ਨਹੀਂ ਆਇਆ ਨਾ ਆਪਾਂ ਆਪਾਂ ਮਾਰ ਲੈਣਾ, ਇਹ ਕਰ ਲੈਣਾ, right? I'm not the only one. It's everybody in the industry, right? And we feel like that's where the aggressiveness comes as well, right? Where, you know, that person died, and now everybody is taking advantage of that, you know? And knowing Moosewala, like I know him really well, oh banda idda nahi siga, you know? He was a very, very nice guy, and that's why I say that. ਤੁਸੀਂ ਇਹ ਕਹਿਣਾ ਚਾਹ ਰਹੇ ਹੋ, ਜਿੱਥੇ ਤੱਕ ਮੈਂ ਸਮਝ ਪਾਇਆ, ਵੀ ਮੂਸੇਵਾਲੇ ਦੀ ਡੈਥ ਨੇ ਲੋਕਾਂ ਦੀ ਸਾਈਕੀ ਤੇ ਅਫੈਕਟ ਕੀਤਾ, ਤੇ ਜਦੋਂ ਤੁਹਾਡੇ ਕੋਲੇ ਆਉਂਦੇ ਆ ਕੋਈ ਵੀ ਡੀਜੇ ਆ ਤੁਹਾਡੇ ਨਾਲ ਦਾ, ਜਿਹੜੇ ਕਲੀਗਸ ਹੈਗੇ ਆ ਵਿਆਹਾਂ ਸ਼ਾਦੀਆਂ, ਉਹ ਕਹਿੰਦੇ ਬਾਰੀ ਬਾਰੀ ਉਹਦਾ ਹੀ ਗੀਤ ਲਾਓ, ਉਹਦਾ ਹੀ ਰਿਪੀਟ ਕਰੋ, ਮੂਸੇਵਾਲਾ ਹੀ ਚੱਲਣਾ ਚਾਹੀਦਾ, ਹੋਰ ਕੋਈ ਗੀਤ ਨਹੀਂ ਲੱਗਣਾ ਚਾਹੀਦਾ। ਇਹੀ ਗੱਲ ਆ, you know? ਜਦੋਂ ਤੁਸੀਂ ਕਹਿ ਦਿੰਦੇ ਹੋ ਵੀ ਹੋਰਾਂ ਦੀਆਂ ਵੀ ਫਰਮਾਇਸ਼ਾਂ ਨੇ, ਹੋਰ ਵੀ ਗੀਤ ਲੱਗਣੇ ਚਾਹੀਦੇ ਆ, ਫਿਰ ਉੱਥੋਂ ਟਸਲ ਵੱਧਦੀ ਆ। ਐਗਜ਼ੈਕਟਲੀ, ਉਹ ਤੋਂ ਬਾਅਦ you know like you know ਜਦੋਂ ਆਪਾਂ ਐਕਸਪਲੇਨ ਵੀ ਕਰਦੇ ਆ, ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਰਾਈਟ, ਆਪਾਂ ਜਿਹੜੇ ਹੁਣ ਡੀਜੇ ਹੈਗੇ ਆ ਨਾ, ਆਪਾਂ ਪਾਰਟੀ ਰੂਇਨ ਨਹੀਂ ਕਰਨਾ ਚਾਹੁੰਦੇ, ਰਾਈਟ, ਆਪਾਂ ਡੀਜੇ ਹੈਗੇ, ਆਪਾਂ ਪ੍ਰੋਫੈਸ਼ਨ ਕਰਦੇ ਆ, ਯੂ ਨੋ, ਲਾਈਕ ਐਵਰੀਬਾਡੀ ਇਨ ਦ ਇੰਡਸਟਰੀ, ਰਾਈਟ, ਲਾਈਕ ਆਪਾਂ ਸਾਰੇ ਜਾਣੇ ਪ੍ਰੋਫੈਸ਼ਨ ਕਰਦੇ ਆ, ਆਪਾਂ ਹੁਣ ਲੜਾਈ ਝਗੜਾ ਆਪਾਂ ਚਾਹੁੰਦੇ ਨਹੀਂ ਹੈਗੇ, right? We don't want that. We want to do our job and we want to leave the venue as it is safely, right? The thing is now, the bada problem hon ki is like sare jane hon, like especially a lot of DJs, nobody wants to DJ Punjabi receptions. Why does nobody want to DJ? Because ਸਾਡੇ ਜਿਹੜੇ ਆਪਣੇ ਲੋਕ ਆ ਨਾ, ਲੜਾਈ ਝਗੜਾ ਕਰਨ ਲੱਗ ਜਾਂਦੇ ਆ, ਉਹੀ ਤਾਂ ਉਹ ਮੇਨ ਪ੍ਰੋਬਲਮ ਆ ਇੰਡਸਟਰੀ ਦੀ। ਇਹ ਪ੍ਰੋਬਲਮ ਪੰਜਾਬੀਆਂ 'ਚ ਹੀ ਆ, ਪੰਜਾਬੀ ਕਮਿਊਨਿਟੀ 'ਚ ਹੀ ਆ। ਮੈਂ ਸੱਚੀ ਗੱਲ ਦੱਸਾਂ, ਰਾਈਟ, ਥੋੜਾ ਏਜ ਕੀ ਇਹ ਯੂਥ ਕਰਦਾ, ਮਿਡਲ ਏਜ ਦੇ ਬੰਦੇ ਹੁੰਦੇ ਆ ਜਾਂ ਸੀਨੀਅਰ ਜਿਹੜੇ ਹੁੰਦੇ ਹੈਗੇ, ਜਿਹੜਾ ਬਜ਼ੁਰਗ ਹੋਵੇ ਉਹ ਕਰਦੇ, ਕੌਣ ਏਜ ਗਰੁੱਪ ਕੀ ਲੱਗਦਾ ਜਿਹੜਾ ਤੁਹਾਡਾ ਜ਼ਿਆਦਾਤਰ ਟਕਰਾਅ 'ਚ ਹੁੰਦਾ? ਸੋ ਮੈਂ ਹੁਣ ਬੋਲ ਰਿਹਾ ਹੁਣ ਮੇਰੇ ਐਕਸਪੀਰੀਅੰਸ ਤੋਂ, ਰਾਈਟ, ਜਿਹੜੇ ਹੁਣ ਲੜਾਈ ਝਗੜੇ ਹੁੰਦੇ ਆ whatever, ਇਹ a lot of the time ਪੰਜਾਬੀ ਵੈਡਿੰਗਾਂ 'ਚ ਹੀ ਹੁੰਦਾ, ਰਾਈਟ। ਹੁਣ ਮੈਂ ਕਹਿ ਰਿਹਾ ਮੇਰੇ ਐਕਸਪੀਰੀਅੰਸ 'ਚੋਂ, ਰਾਈਟ, ਹੁਣ ਮੈਨੂੰ ਦੂਜਿਆਂ ਦਾ ਨਹੀਂ ਪਤਾ, ਰਾਈਟ, ਬਟ ਮੈਨੂੰ ਇੰਨਾ ਕੁ ਪਤਾ, ਮੇਰੇ ਐਕਸਪੀਰੀਅੰਸ a lot of ਪੰਜਾਬੀ wedding receptions, ਰਾਈਟ, ਗੋਰੇ, you know, ਚੀਨੇ whatever, ਉਹਨਾਂ ਕੋਈ ਕਦੇ ਵੀ ਨਹੀਂ ਪ੍ਰੋਬਲਮ ਹੋਈ। ਮੇਰੇ ਕੋਲ ਗੁਜਰਾਤੀ ਵੈਡਿੰਗਸ ਹੋਈਆਂ ਨੇ, ਇਸਮਾਈਲੀ ਵੈਡਿੰਗਸ ਹੋਈਆਂ ਨੇ, ਹਿੰਦੂ ਵੈਡਿੰਗਸ ਹੋਈਆਂ ਨੇ, ਉਹਨਾਂ ਦੀ ਕਦੇ ਪ੍ਰੋਬਲਮ ਨਹੀਂ ਹੈਗੀਆਂ। ਪੰਜਾਬੀਆਂ 'ਚ ਆਲਵੇਜ਼ ਪ੍ਰੋਬਲਮ ਹੁੰਦੀਆਂ ਨੇ, ਐਂਡ ਮੈਨੂੰ ਹੁਣ ਪਤਾ ਨਹੀਂ ਕਾਹਤੇ, ਰਾਈਟ, ਰਾਈਟ, ਆਈ ਡੋਨਟ ਨੋ ਵਾਈ, ਰਾਈਟ, ਆਪਾਂ ਸਾਰੇ ਜਾਣੇ ਆਪਾਂ ਕਲੈਕਟਿਵ 'ਚ ਹੈਗੇ ਆ, ਯੂ ਨੋ, ਲਾਈਕ ਫੋਰ ਐਗਜ਼ਾਮਪਲ, ਲਾਈਕ ਯੂ ਨੋ, ਜਦੋਂ ਹੁਣ ਵੱਡੀ ਚੀਜ਼ ਹੁੰਦੀ ਆ, ਆਪਾਂ ਸਾਰੇ ਜਾਣੇ ਯੂ ਨੋ ਰਲ ਮਿਲ ਕੇ ਰਹਿੰਦੇ ਆ, ਇਟਸ ਟਰੂ, ਪੰਜਾਬੀਜ਼ ਵੀ ਡੂ ਸਟੇ ਟੂਗੈਦਰ, ਰਾਈਟ, ਬਟ ਜਦੋਂ ਮੇਰੀ ਇੱਕ ਚੀਜ਼ ਹੈਗੀ ਆ, ਲਾਈਕ ਜਦੋਂ ਡੀਜੇ ਦਾ ਗਾਣਾ ਤੁਸੀਂ ਪੁੱਛ ਰਹੇ ਹੋ, ਤੁਸੀਂ ਕਹਿੰਦੇ ਹੋ ਗੋਲੀ ਮਾਰਦੇ, ਤੁਸੀਂ ਗੋਲੀ ਮਾਰਨ ਨੂੰ ਤਿਆਰ ਹੁੰਦੇ ਹੋ, ਰਾਈਟ, none of us DJs like that. None of us, nobody in the industry deserves that. And ਤਾਂ ਪਤਾ ਕੀ ਆ, ਇਹ ਹੁਣ ਡੀਜੇ ਨਾਲ ਵੀ ਨਹੀਂ ਹੋ ਰਿਹਾ, ਸਾਰਿਆਂ ਨਾਲ ਹੋ ਰਿਹਾ, wedding vendors ਨਾਲ ਹੋ ਰਿਹਾ, everybody, right? So yeah, I don't know where else to go with that. ਇਹ ਪਾਕਿਸਤਾਨੀ ਪੰਜਾਬੀ ਵੀ ਨੇ ਆਪਣੇ, ਉਹਨਾਂ ਦੀ ਵੈਡਿੰਗਸ 'ਤੇ ਵੀ ਐਂ ਹੁੰਦਾ ਕਿ ਇੰਡੀਅਨ ਜਿਹੜੇ ਇੰਡੀਆ ਤੋਂ ਆਏ ਆਪਣੇ ਪੰਜਾਬੀ ਨੇ, ਭਾਈਚਾਰਾ ਹੈਗਾ, ਆਪਣੀ ਕਮਿਊਨਿਟੀ ਆ, ਉਹ ਵਾਲੇ ਪਾਕਿਸਤਾਨੀ ਪੰਜਾਬੀਜ਼ ਵੀ ਨਹੀਂ ਇੱਦਾਂ ਹੁੰਦੇ, ਮੈਂ ਹੁਣ ਲਾਈਕ ਸਰ, ਮੈਂ ਮੇਰੇ ਐਕਸਪੀਰੀਅੰਸ ਤੋਂ ਬੋਲਦਾ, ਰਾਈਟ, ਮੇਰੇ ਜਦੋਂ ਮੈਂ ਈਵਨ ਪਾਕਿਸਤਾਨੀ ਪੰਜਾਬੀ ਵੈਡਿੰਗ ਕੋਈ ਕੀਤੀ ਹੈ ਨਾ, ਉਹ ਨਹੀਂ ਕਦੇ ਇੱਦਾਂ ਕੀਤਾ, ਰਾਈਟ, ਇਟਸ ਜਸਟ ਪੰਜਾਬੀਜ਼, ਮੈਨ, ਦੈਟਸ ਇਟਸ ਜਸਟ ਸਟ੍ਰੇਟ, ਲਾਈਕ
Just us, like Punjab. ਪੰਜਾਬੀ ਯੂਥ ਤੁਸੀਂ ਪੰਜਾਬੀ ਯੂਥ ਹੁੰਦਾ ਕਿ ਮਿਡਲ ਏਜਡ ਹੁੰਦੇ ਆ ਕਿਹੜੇ? To be honest, like it all depend ਹੁੰਦਾ, right? Majority of the time, it's an older crowd. It's older ਬੰਦੇ ਹੁੰਦੇ ਆ, right? ਉਹ ਥੋੜੇ ਜਿਹੇ aggressive ਹੋ ਜਾਂਦੇ ਆ, right? But usually depend ਹੁੰਦਾ, right? Like just I'll say this straight up and clear. It's how you're raised as an individual. It's not about old or young. It's how you are raised as an individual, right? ਜੇ ਹੁਣ ਤੁਸੀਂ raised ਹੋਏ ਹੋ, you know, aggressive ਹੋਣ ਨੂੰ, then you're going to be aggressive to everybody, right? If you're raised to be a nice person, then you're going to be totally okay. That's how I look at that, like, right? ਤੇ ਜਿਵੇਂ ਤੁਸੀਂ ਵੀਡੀਓ 'ਚ ਕਿਹਾ ਵੀ ਤੁਸੀਂ ਹੁਣ ਪੰਜਾਬੀ ਵੈਡਿੰਗਸ ਨਹੀਂ ਕਰ ਰਹੇ, ਕਿ ਇਹ ਜੇ ਹੋਰ ਵੀ ਜਿਹੜੇ ਪੰਜਾਬੀ ਡੀਜੇ ਨੇਗੇ, ਤੁਸੀਂ ਪੰਜਾਬੀ ਹੋਏ ਹੋ ਤੇ ਹੋਰ ਵੀ ਡੀਜੇਜ਼ ਇਹ ਜਿਹਾ ਸਟੈਪ ਸੋਚ ਰਹੇ ਆ, ਲੈਣ ਦੀ ਸੋਚ ਰਹੇ ਆ, ਜਾਂ ਇੱਕ ਤੁਹਾਡੀ ਜਿਹੜੀ ਕਮਿਊਨਿਟੀ ਆ ਉਹ ਸਾਰੇ ਹੀ ਇਹ ਸੋਚ ਰਹੀ ਹੈ ਵੀ ਅਸੀਂ ਪੰਜਾਬੀ ਵੈਡਿੰਗਸ ਨੂੰ ਨਾ ਕਰੀਏ, ਉੱਥੇ ਨਾ ਜਾਇਆ ਕਰੀਏ? So I'll tell you, ਸਾਡੀ ਹੁਣ ਕੰਪਨੀ ਆ ਲੂਸਰ ਐਂਟਰਟੇਨਮੈਂਟ, ਰਾਈਟ? ਆਪਾਂ BC 'ਚ ਰਨ ਹੁੰਦੇ ਆ, ਰਾਈਟ? ਸੋ I'll tell you, ਜਿਹੜੇ ਹੁਣ ਆਪਾਂ ਆ ਹੁਣ, ਰਾਈਟ? ਆਪਾਂ right now on strict measures, we're taking strict measures in place, right? That means ਜੇ ਹੁਣ security ਚਾਹੀਦੀ ਆ ਸਾਨੂੰ, ਆਪਾਂ ਆਪੇ security hire ਕਰ ਲਈ, ਔਰ clients ਨੂੰ ਆਪਾਂ ਕਹਿਣਾ, you know, hire security, otherwise ਆਪਾਂ DJ ਨਹੀਂ ਕਰਨਾ, right? Because ਜਿਹੜੇ ਹੁਣ ਪੰਜਾਬੀ receptions ਹੈਗੇ ਨੇ, it's a big liability. It's a really big liability issue with Punjabi weddings, right? And ਆਪਾਂ ਹੁਣ ਇਹ ਸੋਚ ਰਿਹਾ that how are we gonna take strict measures in place? And this is not just me. Jerry hun meri video aaya, it reached out to everybody worldwide, all the DJs in UK, all the DJs in LA, all the DJs in the States, wherever. And honestly, I feel like everybody's gonna be taking strict measures going forward, because like I said in this interview, like Punjabi receptions are really big. ਪੰਜਾਬੀ ਜਿੱਥੇ ਵੀ ਨਹੀਂ ਬਾਹਰ ਇੰਡੀਆ 'ਚ ਤਾਂ ਇਹ ਹੁੰਦਾ, ਆਪਾਂ ਦੇਖਦੇ ਹਾਂ ਵੀ ਗਾਣੇ ਵਜਾਉਣੇ ਵਾਲੇ ਜਦੋਂ ਹੁੰਦਾ ਹੈਗਾ ਕਾਰਿਆਕਰਮ, ਉੱਥੇ ਉਹ ਗੜਬੜ ਹੁੰਦੀ ਆ, ਪਰ ਜਿੱਥੇ ਵੀ ਕਮਿਊਨਿਟੀ ਹੈਗੀ ਆ ਬਾਹਰ ਵੀ NRI ਲਾ ਲਓ, ਉੱਥੇ ਸਾਰੇ ਕਿਤੇ ਇਹ ਪ੍ਰੋਬਲਮ ਆ ਰਹੀ ਹੈ, ਸਾਰਿਆਂ ਦਾ ਪ੍ਰੋਬਲਮ। ਪਰ ਇੱਕ ਗੱਲ ਇਹ ਵੀ ਸਾਹਮਣੇ ਖੜੀ ਹੋ ਰਹੀ ਹੈ, ਜੋ ਅਸੀਂ ਵੀ ਬਹੁਤ ਸਾਰੇ ਡੀਜੇਜ਼ ਨਾਲ ਗੱਲ ਕੀਤੀ, ਲੋਕਾਂ ਨਾਲ ਵੀ ਗੱਲ ਕੀਤੀ ਜਿਹੜੇ ਵੈਨਿਊ 'ਤੇ ਡੀਜੇਜ਼ ਨੂੰ ਬੁਲਾਉਂਦੇ ਆ, ਉੱਥੋਂ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਵੀ ਕਈ ਵਾਰ ਡੀਜੇ ਪ੍ਰੋਫੈਸ਼ਨਲ ਨਹੀਂ ਰਹਿੰਦਾ ਵੈਨਿਊ 'ਤੇ ਆ ਕੇ, ਅਨਪ੍ਰੋਫੈਸ਼ਨਲ ਬਹੁਤ ਹੋ ਜਾਂਦਾ, ਉੱਥੇ ਜ਼ਿਆਦਾ ਆ ਕੇ ਖਾਣ ਪੀਣ ਲੱਗ ਜਾਂਦੇ ਆ, ਜ਼ਿਆਦਾ ਮਿੰਗਲ ਅਪ ਹੋ ਜਾਂਦੇ ਆ, ਆਪ ਵੀ ਡਰੰਕ ਹੋ ਜਾਂਦੇ ਆ, ਤਾਂ ਉਹ ਪ੍ਰੋਫੈਸ਼ਨਲਿਜ਼ਮ ਵਾਲੀ ਗੱਲ ਨਹੀਂ ਰਹਿੰਦੀ। ਇਹ ਗੱਲ ਵੀ ਹੈਗੀ ਆ ਵੀ ਫੇਰ ਇਸ ਕਰਕੇ ਵੀ ਲੋਕ ਜਿਹੜੇ ਆ ਔਖੇ ਹੁੰਦੇ ਆ, ਸਵਾਲ ਚੱਕਦੇ ਡੀਜੇ ਦੇ ਉੱਤੇ। ਤਾਂ ਪਤਾ ਕੀ ਆ, ਲਾਈਕ there is ਸੱਚੀ ਗੱਲ ਦੱਸਾਂ, professionalism ਹੋਣੀ ਚਾਹੀਦੀ ਆ, right? A lot of us DJs in the industry, ਜਿਹੜੇ ਹੁਣ ਆਪਾਂ Vancouver ਵਾਲੇ ਵੀ ਹੈਗੇ ਆ, you know, professionalism ਹੈਗੇ ਆ, a lot of DJs ਨੂੰ, right? ਤਾਂ ਪਤਾ ਕੀ ਆ, like ਆਪਾਂ ਪੀਂਦੇ ਆ whatever, right? ਆਪਾਂ ਖਾਣੇ ਪੀਂਦੇ ਆ whatever, but the reality is like ਆਪਾਂ DJs ਵੀ wrong 'ਚ ਹੁੰਦੇ ਆ, don't get me wrong, ਆਪਾਂ ਵੀ ਕਰੇ like ਜਦੋਂ ਗੱਲ ਕਹੀ ਆ ਤੁਸੀਂ, ਆਪਾਂ ਵੀ wrong ਹੁੰਦੇ ਆ ਕੋਈ ਗੱਲਾਂ 'ਚ, right? but DJ ਵਾਲਿਆਂ ਤੋਂ ਵੀ ਗਲਤੀਆਂ ਹੋ ਜਾਂਦੀਆਂ, ਜਿਸ ਕਰਕੇ ਦਾ ਰਿਐਕਸ਼ਨ ਆਉਂਦਾ ਅੱਗੇ ਹੋ ਜਾਂਦੀਆਂ ਨੇ, right? But like ਤਾਂ ਪਤਾ ਕੀ ਆ, like a lot of like ਜਿਹੜੇ ਹੁਣ DJs, okay, I will say this, right? ਜਿਹੜੇ that just like, you know, just DJs that just have issues, that just, right? Like it's like, you know, there's so many DJs in the industry that like that's just DJs that have issues, right? But ਮੈਂ ਸੱਚੀ ਗੱਲ ਦੱਸਾਂ, right? Like a lot of us DJs that come in the community, ਜਿਹੜੇ ਹੁਣ ਸਾਰੇ ਜਣੇ ਆਪਾਂ ਹੈਗੇ ਆ, right? We're not here to ruin nobody's wedding reception. We're here, especially the guys that have been here for 30 plus years, right? Or 20 plus years. ਆਪਾਂ ਕਿਸੇ ਦਾ ਵਿਆਹ ਰੂਨ ਨਹੀਂ ਕਰਨਾ ਚਾਹੁੰਦੇ, ਆਪਾਂ ਸਾਰਿਆਂ ਦਾ ਵਿਆਹ ਵਧੀਆ ਕਰਨਾ ਚਾਹੁੰਦੇ ਆ, ਰਾਈਟ? ਅਤੇ ਆਪਾਂ ਜਾਣਾ ਅੰਦਰ ਅਤੇ ਆਪਾਂ ਨਿਕਲ ਜਾਣਾ, ਰਾਈਟ? ਸੋ that's the main intent, ਜਿਹੜੇ and yeah, those are my thoughts on that, man. Like there are ਬੰਦੇ ਹੈਗੇ ਆ ਥੋੜ੍ਹੇ ਜਿਹੇ ਜਿਹੜੇ, you know, like that do get crazy, right? But you can't control your liquor. Same thing we talked about earlier. You know how to control your alcohol. There needs to be a certain ਦੋਨੋਂ ਸਾਈਡਸ ਵਾਸਤੇ, ਚਾਹੇ ਜਿਹੜੇ ਵਿਆਹ 'ਚ ਨੱਚ ਟੱਪ ਰਹੇ ਆ, ਖੁਸ਼ੀ 'ਚ ਨੇ ਵੀ ਵਿਆਹ ਹੈ, ਸੈਲੀਬ੍ਰੇਸ਼ਨ ਕਰ ਰਹੇ ਆ, ਤੇ ਨਾਲ ਦੀ ਨਾਲ ਜਿਹੜੇ ਡੀਜੇ ਵੀ ਕਰ ਰਹੇ ਆ, ਜੇ ਡੀਜੇ ਵਜਾਉਣਾ ਆ, ਵੀ ਦੋਨੋਂ ਪਾਸੇ ਅਲਕੋਹਲ ਹੀ ਸਮੱਸਿਆ। Exactly. ਦੋਨੋਂ ਸਾਈਡ it's always alcohol, man. ਮੈਂ always ਕਹਿੰਦਾ ਯਾਰ, ਜੇ ਤੁਸੀਂ alcohol control ਨਹੀਂ ਕਰ ਸਕਦੇ, right, then
then don't drink. That's all, right? Then just don't drink, because problem ਹੁੰਦੀਆਂ ਨੇ, like ਸੱਚੀ ਗੱਲ ਦੱਸਾਂ, like you can't control your liquor, then there's too much issues that happen, too many issues. ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਵਾਸਤੇ ਡੀਜੇ ਰਸ਼, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਸੁਣਿਆ ਕਿਵੇਂ ਜਿਹੜੇ ਡੀਜੇਜ਼ ਨੇ ਜਿਹੜੇ ਵਰਲਡ ਓਵਰ ਜਿੱਥੇ ਵੀ ਪੰਜਾਬੀ ਕਮਿਊਨਿਟੀ ਹੈਗੀ ਹੈ, ਚਾਹੇ ਉਹ ਯੂਕੇ ਹੋਵੇ, ਚਾਹੇ USA ਹੋਵੇ, ਚਾਹੇ ਆਸਟ੍ਰੇਲੀਆ ਹੋਵੇ ਜਾਂ ਕੈਨੇਡਾ ਹੋਵੇ, ਉੱਥੇ ਇਹ ਸਾਰੇ ਡੀਜੇਜ਼ ਨੂੰ ਪ੍ਰੋਬਲਮਸ ਫੇਸ ਕਰਨੀਆਂ ਪੈ ਰਹੀਆਂ। ਉਹਨਾਂ ਨੂੰ ਲਾਈਫ ਥ੍ਰੈਟਸ ਆਉਂਦੇ ਆ, ਉਹਨਾਂ ਨੂੰ ਕੁੱਟਿਆ ਮਾਰਿਆ ਜਾਂਦਾ ਅਤੇ ਨਾਲ ਦੀ ਨਾਲ ਉਹਨਾਂ ਨੂੰ ਫਰਮੈਸ਼ ਪਿੱਛੇ ਹਮੇਸ਼ਾ ਹੀ ਅਗਰੈਸਿਵਨੈਸ ਫੇਸ ਕਰਨੀ ਪੈਂਦੀ ਹੈ, ਡਿਸਰਿਸਪੈਕਟ ਮਹਿਸੂਸ ਕਰਦੇ ਆ। ਸਭ ਤੋਂ ਵੱਡੀ ਗੱਲ ਇਹ ਹੈ। ਪਰ ਇਸ ਨਾਲ ਇਸ ਇੰਟਰਵਿਊ 'ਚ ਇੱਕ ਸਭ ਤੋਂ ਵੱਡੀ ਗੱਲ ਇਹ ਸਾਹਮਣੇ ਆਈ ਹੈ ਵੀ ਸਿੱਧੂ ਮੂਸੇਵਾਲੇ ਦੀ ਜਿਹੜੀ ਡੈਥ ਹੈ ਉਸਨੇ ਕਿੰਨੇ ਵੱਡੇ ਪੱਧਰ 'ਤੇ ਪੰਜਾਬੀ ਕਮਿਊਨਿਟੀ ਦੀ ਸਾਈਕੀ 'ਤੇ ਇੰਪੈਕਟ ਕੀਤਾ ਹੈ। ਅਤੇ ਹੁਣ ਜਦੋਂ ਲੋਕ ਬਾਹਰ ਆਉਣੇ ਸ਼ੁਰੂ ਹੋ ਗਏ, ਕੋਵਿਡ ਦੀਆਂ ਰਿਸਟ੍ਰਿਕਸ਼ਨਾਂ ਵੀ ਹਟੀਆਂ ਨੇਗੀਆਂ, ਅਤੇ ਉਹ ਜਿਹੜਾ ਇਫੈਕਟ ਹੈ ਦਿਸਣਾ ਸ਼ੁਰੂ ਹੋ ਰਿਹਾ ਹੈ। ਜਦੋਂ ਗਾਉਣ ਵਜਾਉਣ ਦਾ ਸਮਾਗਮ ਹੁੰਦਾ, ਜਦੋਂ ਜਸ਼ਨ ਮਨਾਉਂਦੇ ਨੇ ਪੰਜਾਬੀ ਕਮਿਊਨਿਟੀ, ਤਾਂ ਇਹ ਇੱਕ ਵੱਡਾ ਸਵਾਲ ਹੈ ਵੀ ਕੈਨੇਡਾ ਵਰਗੇ ਜਾਂ ਬਾਹਰ ਆ ਕੇ ਅਸੀਂ ਹਮੇਸ਼ਾ ਹੀ ਇਹ ਗੱਲ ਕਰਦੇ ਹਾਂ ਵੀ ਜਦੋਂ ਪੰਜਾਬੀ ਬਾਹਰ ਆ ਜਾਣ ਤਾਂ ਇਹ ਜਿਹਾ ਬਿਹੇਵੀਅਰ ਕਿਉਂ ਆ ਰਿਹਾ, ਕਿਉਂ ਉਹਨਾਂ ਦੇ ਅੰਦਰ ਇੱਕਦਮ ਇੰਨਾ ਅਗਰੈਸ਼ਨ ਆ ਜਾਂਦਾ ਨਿੱਕੀ ਨਿੱਕੀ ਗੱਲ ਨੂੰ ਲੈ ਕੇ। ਇਸ ਦੇ ਉੱਤੇ ਵੀ ਚਰਚਾ ਹੋਣੀ ਚਾਹੀਦੀ ਹੈ ਅਤੇ ਡਿਸਕਸ਼ਨਸ ਹੋਣੀਆਂ ਚਾਹੀਦੀਆਂ, ਨਾਲ ਦੀ ਨਾਲ ਘੋਖ ਹੋਣੀ ਚਾਹੀਦੀ ਹੈ ਵੀ ਕਿਉਂ ਵੀ ਪੰਜਾਬੀ ਨਿੱਕੀ ਨਿੱਕੀ ਗੱਲ 'ਤੇ ਇੰਨੇ ਅਗਰੈਸਿਵ ਹੋ ਜਾਂਦੇ ਨੇ ਅਤੇ ਮਾਰਨ ਤੱਕ ਪਹੁੰਚ ਜਾਂਦੇ ਨੇ।